ਪੰਜਾਬੀ ਸਪੋਰਟਸ ਨੂੰ ਤੁਸੀਂ ਯੂਟਿਊਬ, ਟਵਿੱਟਰ ਅਤੇ ਫੇਸਬੁੱਕ ਤੇ ਫਾਲੋ ਕਰ ਸਕਦੇ ਹੋ ਅਤੇ ਸਾਡੀਆਂ ਪੁਰਾਣੀਆਂ ਵੀਡੀਓ ਰਿਪੋਰਟਸ ਦੇਖਣ ਲਈ ਸਾਡੀ ਵੈਬਸਾਈਟ ਤੇ ਜਾ ਸਕਦੇ ਹੋ। ਹੁਣ ਦੇਖਦੇ ਹਾਂ ਵਰਿੰਦਰ ਸਿੰਘ ਜੋ ਕਿ ਇੱਕ ਕਬੱਡੀ ਪਲੇਅਰ ਹੈ ਨਾ ਕੀਤੀ ਇਹ ਇੰਟਰਵਿਊ। ਵਰਿੰਦਰ ਸਿੰਘ ਜਿਸ ਨੂੰ ਕਬੱਡੀ ਜਗਤ ਵਿੱਚ ਭੂਰੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਕਬੱਡੀ ਦਾ ਇੱਕ ਬਹੁਤ ਵਧੀਆ ਜਾਫੀ ਹੈ। ਮੇਰਾ ਨਾਂ ਪੂਰਾ ਹੈਗਾ ਜੀ ਵਰਿੰਦਰ ਸਿੰਘ ਪਰਪੂਰਾ ਅਤੇ ਪਿੰਡ ਮੇਰਾ ਹੈਗਾ ਘੜੂਆਂ, ਜ਼ਿਲ੍ਹਾ ਮੋਹਾਲੀ। ਓਬਵੀਅਸਲੀ ਤੁਹਾਨੂੰ ਪਤਾ ਪੰਜਾਬ ਨੂੰ ਬਿਲੋਂਗ ਕਰਦੇ ਹਾਂ। ਮੈਂ ਜਦੋਂ ਦਸਵੀਂ ਸੀ ਅਤੇ ਉਦੋਂ ਸਕੂਲ ਟਾਈਮ ਦੇ ਵਿੱਚ ਉਦੋਂ ਪਤਾ ਸਕੂਲ ਦੀ ਲੀਗ ਹੁੰਦੀ ਹੁੰਦੀ ਹੈ, ਉਦੋਂ ਖੇਡਣੀ ਸ਼ੁਰੂ ਕੀਤੀ ਅਤੇ ਉਦੋਂ ਬਾਅਦ ਫਿਰ ਇੱਥੇ ਆ ਗਏ ਫੈਮਿਲੀ ਬੇਸ 'ਤੇ 2001 ਦੇ ਵਿੱਚ। ਅਤੇ ਇੱਥੇ ਫਿਰ 2004 ਦੇ ਵਿੱਚ ਮੇਰਾ ਕਬੱਡੀ ਵਾਲੇ ਮੁੰਡਿਆਂ ਨਾਲ ਮੁਲਾਕਾਤ ਹੋਈ ਅਤੇ ਪਹਿਲਾਂ ਤਾਂ ਕੰਮ ਵੀ ਕਰੀਏ 2-3 ਸਾਲ ਅਤੇ ਉਦੋਂ ਬਾਅਦ ਫਿਰ ਇੱਧਰ ਨੂੰ ਰੁਝਾਨ ਹੋ ਗਿਆ। ਫਿਰ ਦੁਬਾਰੇ ਜਿਹੜਾ ਤੁਹਾਨੂੰ ਪਤਾ ਹੀ ਹੈ ਸ਼ੌਂਕ ਹੁੰਦਾ ਮਰਦਾ ਨਹੀਂ ਬੰਦਾ, ਅਤੇ ਮੁੜ ਕੇ ਫਿਰ ਜੁਆਇਨ ਕਰ ਲਈ ਕਬੱਡੀ ਅਤੇ ਮੁੜ ਕੇ ਫਿਰ ਖੇਡਣ ਲੱਗ ਗਏ। ਕਬੱਡੀ ਸਾਡੀ ਮਾਂ ਖੇਡ ਹੈ ਜੀ, ਇਹ ਤਾਂ ਤਕਰੀਬਨ ਤੁਸੀਂ ਜਾਣਦੇ ਹੋਣਾ ਵੀ ਹਰੇਕ ਬੰਦਾ ਤਕਰੀਬਨ ਖੇਡਿਆ ਥੋੜ੍ਹੀ ਵਾਲੀ। ਅਤੇ ਸਾਡੇ ਜਿਹੜੇ ਏਰੀਏ 'ਚ ਵਧੀਆ ਪਲੇਅਰ ਹੁੰਦੇ ਸੀ, ਭੀਮਾ ਹੁੰਦਾ ਸੀ, ਸਿਹੜੀ ਹੋਰ ਜਗਤਾਰ ਧਨੌਲਾ, ਹੋਰ ਬਹੁਤ ਵਧੀਆ ਪਲੇਅਰ ਸੀ। ਉਹਨਾਂ ਨੂੰ ਦੇਖ ਕੇ ਜਦੋਂ ਉਹਨਾਂ ਦੇ ਮੈਚ ਹੁੰਦੇ ਸੀ, ਬਿਜਲੀ ਬੋਰਡ ਦੀ ਟੀਮ ਆਉਂਦੀ ਹੁੰਦੀ ਸੀ ਮੰਡੀਕਰਨ ਬੋਰਡ ਦੀ, ਅਤੇ ਬੜਾ ਸ਼ੌਂਕ ਹੁੰਦਾ ਸੀ ਵੀ ਅਸੀਂ ਵੀ ਖੇਡੀਏ, ਅਤੇ ਬਸ ਉਹਨਾਂ ਨੂੰ ਦੇਖ ਕੇ ਅਸੀਂ ਵੀ ਖੇਡਣੀ ਸ਼ੁਰੂ ਕੀਤੀ। ਕੋਚਿੰਗ ਸਾਡੇ ਪਿੰਡੀ ਮੁੰਡਾ ਹੁੰਦਾ ਸੀ, ਉਹ ਸਾਨੂੰ ਉਸ ਸਾਤੋਂ ਜਿਹੜੇ ਸੀਨੀਅਰ ਸੀ ਉਹ ਵੀ ਸਾਡੇ ਪਿੰਡ ਦੀ ਟੀਮ ਹੁੰਦੀ ਸੀ ਪਹਿਲਾਂ, ਅਤੇ ਉਹਨਾਂ ਤੋਂ ਸਿੱਖਦੇ ਸੀ। ਅਤੇ ਉਹਦੇ ਬਾਅਦ ਫਿਰ ਮੈਂ 2 ਸਾਲ ਬਠਿੰਡੇ 'ਚ ਖੇਡਿਆ, DAV ਮਾਲਵਾ ਕਾਲਜ ਬਠਿੰਡਾ। ਉੱਥੇ ਗੱਬਰ ਮੌਲੀ ਵਾਲਾ, ਬਿੱਟੂ ਦਗਾਲ ਸਾਰੇ ਇਹਨਾਂ ਨਾਲ ਹੁੰਦੇ ਸੀ, ਉੱਥੇ ਮਦਨ ਡਿਡਵਿੰਡੀ ਵਾਲਾ ਕੋਚ ਸੀ, ਉਹਨਾਂ ਤੋਂ ਸਿੱਖੇ। ਫਿਰ 2 ਕੁ ਸਾਲ ਮੈਂ ਮੀਰੀਪੀਰੀ 'ਚ ਖੇਡਿਆ, ਮੀਰੀਪੀਰੀ ਅਮਰੀਕਾ ਕਲੱਬ, ਅਤੇ ਇੱਥੇ ਖੇਡਿਆ ਮੈਂ 2 ਸਾਲ ਬੈਨਕੂਰ ਕਬੱਡੀ ਕਲੱਬ 'ਚ ਅਤੇ 1 ਸਾਲ ਸ਼ਾਨੇ ਪੰਜਾਬ 'ਚ ਖੇਡਿਆ। ਅਤੇ ਇਸ ਸਾਲ ਅਸੀਂ ਆਪ ਹੀ ਬਣਾਈ ਆਪਣੀ ਕਾਮਾ ਗਾਟਾ ਮਾਰੂ ਕਬੱਡੀ ਕਲੱਬ, ਤੁਹਾਨੂੰ ਪਤਾ ਹੀ ਹੈ ਜਿਹਦੇ 'ਚ ਸਾਰੇ ਲੋਕਲ ਪਲੇਅਰ ਖੇਡਦੇ ਆ। ਫਰਕ ਇੱਥੇ ਇੱਦਾਂ ਵੀ ਇੱਥੇ ਘਾਹ 'ਤੇ ਥੋੜ੍ਹੀ ਜਿਹੀ ਜਿਹੜਾ ਭਾਰਾ ਬੰਦਾ ਉਹਨੂੰ ਖੇਡਣੀ ਸੌਖੀ ਹੈ, ਅਤੇ ਜਿਹੜੀ ਇੰਡੀਆ ਉਹ ਮਿੱਟੀ 'ਤੇ ਹੁੰਦੀ ਹੈ, ਤੁਹਾਨੂੰ ਪਤਾ ਮਿੱਟੀ 'ਤੇ ਜਿਹਦਾ ਹਲਕਾ ਬੰਦਾ ਵਧੀਆ ਖੇਡਦਾ ਹੈ, ਅਤੇ ਡਿਫਰੈਂਸ ਕਾਫੀ ਹੈ ਇੱਥੇ ਅਤੇ ਇੰਡੀਆ 'ਚ ਖੇਡਣ ਦਾ। ਅਤੇ ਡਿਪੈਂਡ ਕਰਦਾ ਵੀ ਬੰਦਾ ਕਿੱਦਾਂ ਖੇਡਦਾ, ਕਿੱਦਾਂ ਦੀ ਪ੍ਰੋਬਲਮ, ਕਈ ਬੰਦਿਆਂ ਨੂੰ ਇੱਥੇ ਸੈੱਟ ਪੈਣਾ, ਕਈ ਬੰਦੇ ਇੱਥੇ ਨਹੀਂ ਵਧੀਆ ਖੇਡ ਸਕੇ ਅਤੇ ਨਹੀਂ ਆਏ ਇੱਥੇ। ਜਾਫੀ ਪਸੰਦ ਕੀਤਾ, ਜਦੋਂ ਜਾਫੀ ਫੜਦਾ ਬੰਦ ਰੇਡਰ ਨੂੰ, ਜਦੋਂ ਚਪੇੜਾਂ ਚਪੂੜਾ ਪੈਂਦੀਆਂ ਫਿਰ ਜਾਫੀ ਨੂੰ ਬੜਾ ਲੋਕ ਲਾਈਕ ਕਰਦੇ ਆ, ਅਤੇ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਮੈਂ ਜਾਫੀ ਪੜ੍ਹਨੀ। ਯਾਦਗਾਰੀ ਮੈਚ ਤਾਂ ਕਾਫੀ ਲੱਗੇ ਨੇ, ਅਤੇ 2007 'ਚ ਮੈਂ ਬੈਸਟ ਨਿਕਲਿਆ ਸੀ, ਅਤੇ 2008 ਦੇ ਵਿੱਚ ਅਸੀਂ ਆਸਟ੍ਰੇਲੀਆ ਗਏ ਸੀ, ਉੱਥੇ ਮੈਂ ਬੈਸਟ ਨਿਕਲਿਆ ਸੀ, ਅਤੇ ਲਾਸਟ ਈਅਰ ਬਰਨ ਵੀ ਟੂਰਨਾਮੈਂਟ ਹੋਇਆ ਸੀ, ਗੁਰੂ ਘਰ ਵਾਲਮੀਕੀ ਗੁਰੂ ਘਰ ਵਾਲ ਨੇ ਕਰਾਇਆ ਸੀ, ਉੱਥੇ ਮੈਂ ਬੈਸਟ ਨਿਕਲਿਆ ਸੀ। ਸੋ ਯਾਦਗਾਰੀ ਮੈਚ ਤਾਂ ਬਹੁਤ ਨੇ। ਭੂਰਾ ਵਰਲਡ ਕੱਪ ਕਬੱਡੀ ਵਿੱਚ ਕੈਨੇਡਾ ਦੀ ਟੀਮ ਨਾਲ ਬਤੌਰ ਜਾਫੀ ਭਾਰਤ ਵਿੱਚ ਖੇਡਣ ਗਿਆ ਸੀ ਅਤੇ ਉਹ ਇਸ ਕਬੱਡੀ ਵਰਲਡ ਕੱਪ ਦੀ ਮਹੱਤਤਾ ਨੂੰ ਸਮਝਦਾ ਹੈ। ਉਹ ਬਹੁਤ ਵਧੀਆ ਕਬੱਡੀ ਲਈ ਬੜੀ ਵਧੀਆ ਚੀਜ਼ ਸੀ, ਅਤੇ ਲੋਕਾਂ ਦਾ ਇੰਨਾ ਇਕੱਠ, ਤੁਸੀਂ ਇੱਦਾਂ ਸਮਝ ਲਓ ਵੀ ਜਿਹੜੇ ਪਲੇਅਰ ਉਹਨਾਂ ਨੂੰ ਸੈਲੀਬ੍ਰਿਟੀ ਬਣਾ ਕੇ ਰੱਖਤਾ ਉਹਨਾਂ ਨੇ, ਇੰਨਾ ਜ਼ਿਆਦਾ ਇਕੱਠ ਅਤੇ ਇੰਨੀ ਜਿੱਦਾਂ ਉਹਨਾਂ ਦੀ ਐਡਵਰਟਾਈਜਮੈਂਟ ਹੈ, ਇੱਦਾਂ ਲੋਕ ਦੇਖਦੇ ਸੀ ਬਹਿ ਕੇ ਵੀ ਕਬੱਡੀ ਕਬੱਡੀ ਹੋ ਗਈ ਸੀ ਪੰਜਾਬ 'ਚ। ਅਤੇ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਬਹੁਤ ਉੱਥੇ ਸੇਵਾ ਉਹਨਾਂ ਨੇ ਕੀਤੀ, ਬਹੁਤ ਪਿਆਰ ਨਾਲ ਰੱਖਿਆ ਅਤੇ ਵਧੀਆ ਮੈਚ ਹੋਏ। ਅਨਫੋਰਚੁਨੇਟਲੀ ਅਸੀਂ ਹਾਰ ਗਏ, ਚਲੋ ਇਹ ਤਾਂ ਗੇਮ ਹੈ, ਕੋਈ ਲੂਜ਼ ਕਰਦਾ ਕੋਈ ਵਿਨ ਕਰਦਾ, ਪਰ ਵਧੀਆ ਐਕਸਪੀਰੀਅੰਸ ਸੀ। ਜਿਉਂ ਜਿਉਂ ਬੰਦੇ ਵਧੀਆ ਐਜੂਕੇਟਰ ਪੜ੍ਹੇ ਲਿਖੇ ਬੰਦੇ ਆਉਣਗੇ ਜਿਨ੍ਹਾਂ ਨੂੰ ਕਬੱਡੀ ਬਾਰੇ ਨੌਲੇਜ ਹੈ, ਖੇਡੇ ਹੈ, ਅਤੇ ਉਹ ਹੌਲੀ ਹੌਲੀ ਸੁਧਾਰ ਕਰਨਗੇ। ਕਾਫੀ ਹੁਣ ਹੱਦ ਤੱਕ ਸੁਧਾਰ ਹੋ ਗਿਆ, ਲੋਕ ਵੀ ਲਾਈ ਕਰਦੇ ਆ, ਡਰੱਗ ਟੈਸਟ ਵੀ ਹੁੰਦੇ ਆ, ਪਰ ਹੋਰ ਥੋੜ੍ਹੇ ਜਿਹਾ ਵਧੀਆ ਡਰੱਗ ਟੈਸਟ ਹੋਣ, ਜਿੱਦਾਂ ਬਲੱਡ ਟੈਸਟ ਹੋਵੇ, ਸਾਰਾ ਕੁਛ, ਫਿਰ ਹੋਰ ਵੀ ਵਧੀਆ ਹੋ ਸਕਦਾ ਸਾਰਾ। ਸੀਜ਼ਨ ਵਧੀਆ ਚੱਲ ਰਿਹਾ ਸਾਡੀ, ਜਿੱਦਾਂ ਟੀਮ ਵੀ ਅਸੀਂ ਨਵੀਂ ਬਣਾਈ ਹੈ, ਨਵੇਂ ਪਲੇਅਰ ਹੈ, ਠੀਕ ਸਾਡੀ ਟੀਮ ਖੇਡ ਰਹੀ ਹੈ, ਜਿੰਨੀ ਕੁ ਜੋਗੀ ਸਾਡੀ ਟੀਮ ਹੈ ਉੰਨੀ ਪਰਫੋਰਮੈਂਸ ਵਧੀਆ ਦੇ ਰਹੀ ਹੈ। ਬਾਕੀ ਵਧੀਆ ਟੀਮਾਂ ਨੇ ਜਿਹੜੀਆਂ ਸਾਤੋਂ, ਉਹਨਾਂ ਨੂੰ ਅਸੀਂ ਹਾਰ ਵੀ ਜਾਂਦੇ ਹਾਂ ਅਤੇ ਕਈ ਟੀਮਾਂ ਨੂੰ ਜਿੱਤ ਵੀ ਜਾਂਦੇ ਹਾਂ, ਸੋ ਵਧੀਆ ਚੱਲ ਰਿਹਾ ਫਿਲਹਾਲ ਤਾਂ। ਫਿਊਚਰ 'ਚ ਪਲੈਨ ਇਸ ਸਾਲ ਤਾਂ ਇੱਦਾਂ ਹੀ ਖੇਡੂਗੀ ਟੀਮ, ਅਤੇ ਨੈਕਸਟ ਈਅਰ ਅਸੀਂ ਟਰਾਈ ਕਰਾਂਗੇ ਹੋਰ 2-4 ਪਲੇਅਰ ਵਧੀਆ ਲਈਏ ਅਤੇ ਟੀਮ ਨੂੰ ਵਧੀਆ ਬਣਾਈਏ, ਹੋਰ ਜ਼ਿਆਦਾ ਹੋਰ ਵਧੀਆ ਪਰਫੋਰਮੈਂਸ ਦਈਏ ਤਾਂ ਕਿ ਲੋਕ ਹੋਰ ਪਸੰਦ ਕਰਨ ਸਾਡੀ ਟੀਮ ਨੂੰ, ਹੋਰ ਸਾਡੇ ਨਾਲ ਜੁੜਨ ਲੋਕ। ਹੋਰ ਬਸ ਠੀਕ ਹੈ ਜੀ, ਕਬੱਡੀ ਬਾਰੇ ਕਹਿਣਾ ਚਾਹੁੰਦਾ ਵੀ ਕਬੱਡੀ ਨੂੰ ਪਸੰਦ ਕਰਦੇ ਨੇ ਲੋਕ, ਆਪਣੇ ਨਿਆਣਿਆਂ ਨੂੰ ਇੱਥੇ ਜਿਹੜੇ ਜੰਪ ਵਾਲਾ ਉਹਨਾਂ ਨੂੰ ਵੀ ਕਬੱਡੀ ਵੱਲ ਲਿਆਉਣ, ਪ੍ਰੇਰਿਤ ਕਰਨ। ਕਬੱਡੀ ਬੜੀ ਵਧੀਆ ਗੇਮ ਹੈ, ਆਪਣੀ ਮਾਂ ਖੇਡ ਕਬੱਡੀ ਹੈ, ਇਹਦੇ ਵਿੱਚ ਨਿਆਣਿਆਂ ਨੂੰ ਲਿਆਉਣ, ਇਨਵੋਲਵ ਕਰਨ, ਪਰ ਲੋਕ ਡਰਦੇ ਹੈ ਬਿਕੋਜ਼ ਡਰੱਗ ਬਹੁਤ ਇਹਦੇ 'ਚ, ਲੋਕ ਇਹ ਚੀਜ਼ ਲੋਕਾਂ 'ਚ ਬਹੁਤ ਰੌਲਾ ਪਿਆ ਵੀ ਕਬੱਡੀ ਡਰੱਗ ਬਹੁਤ ਹੈ, ਇਹਦੇ ਕਰਕੇ ਥੋੜ੍ਹਾ ਜਿਹਾ ਬਚਾਉਂਦੇ ਹੈ, ਪਰ ਹੁਣ ਤੁਸੀਂ ਦੇਖ ਹੀ ਰਹੇ ਹਾਂ ਵੀ ਡਰੱਗ ਟੈਸਟ ਬਹੁਤ ਵਧੀਆ ਹੁੰਦੇ ਆ, ਅਤੇ ਹੋਰ ਵੀ ਵਧੀਆ ਹੋਣਗੇ, ਅਤੇ ਐਡੀ ਕੋਈ ਡਰਨ ਵਾਲੀ ਗੱਲ ਨਹੀਂ, ਕਈ ਨੈਚੁਰਲ ਪਲੇਅਰ ਬਹੁਤ ਵਧੀਆ ਖੇਡਦੇ ਆ, ਅਤੇ ਇਹ 'ਚ ਕੋਈ ਐਡੀ ਡਰਨ ਵਾਲੀ ਨਹੀਂ। ਪਲੀਜ਼ ਆਪਣੇ ਨਿਆਣਿਆਂ ਨੂੰ ਲੈ ਕੇ ਆਓ, ਕਬੱਡੀ ਖਿਲਾਓ, ਅਤੇ ਬਹੁਤ ਵਧੀਆ ਹੋਊਗਾ।